जी की फतेह। असी कल सरसा शहर तो एक कार रैली रवाना की सी। बाई ग्रुप स्टूडेंट ऑर्गेनाइजेशन वालों यह कार रैली ऑर्गेनाइज की गई सी और मेरे सारे भरावान ने मैनू हुक्म लाया सीगा कि भैन तुसी नाल जाना। सो सारे वीरां दी अगवाई दे विच भैन नू उन्होंने अगे किया ते सारे असी रल मिल के एक उस कार रैली नू असी टिकरी कल असी रात पहुँचे 7 बजे। सो मेन जिहड़ा इस कार रैली नू ऑर्गेनाइज करन दा उलीकण दा जिहड़ा मकसद सीगा ओह सी साडियां भैणां दा दिन सीगा कल साडा दिन सीगा। सो महिला दिवस दीआं तुहानू सारिआं नू मुबारकां बहुत बहुत। तो मैं सिर्फ इन्नी गल कहना चाहनी हाँ कि इन्ने साढ़े वीरां दे विच जे मैं कल्ली एक कार रैली लैके असी इत्थे पहुँच सकते हाँ तो तुसीं भी बहुत कुछ कर सकते हो। साडियां भैणां जिहड़ियां साडियां बीबियां घरां दे विच बैठियां है जे उह ना हुंदियां तो शायद जिहड़े इत्थे साडे बजुर्ग पहुँचे आ वीर पहुँचे आ अज इस मोर्चे ते इन्ना डट के इन्ने बेफिक्री नाल ना बैठे होंदे। उन्हां नूं घर का कोई फिक्र नहीं है पिछे क्योंकि घर पिछे साडियां भैणां ने बीबियां ने संभाले हुए आ। करी ताड़ी मार दिओ साडियां बीबियां भैणां दे नाते। सो साडियां भैणां का बहुत वड्डा योगदान है। साडा अज दा जिहड़ा मैं कार रैली की जिहड़ी गल कर रही हाँ कल सरसा शहर तो शुरू होकर टिकरी पहुँची सी और अज टिकरी तो असी सिंघू पहुँचे हाँ। सैकड़ों गड्डियां कारां इत्थे नाल वीर साडे पहुँचे आ। सो उन्हां सारिआं दा बहुत बहुत धन्नवाद कि हरियाणा तो पहली बार स्टूडेंट ऑर्गेनाइजेशन किसी ने यह उपराला करन दी कोशिश की है क्योंकि हले हरियाणा तो किसी भी स्टूडेंट फैडरेशन ने या ऑर्गेनाइजेशन ने यह स्टैप लिया ही नहीं सीगा। सो असी सिर्फ इस करके इस कार रैली नूं लिखिया कि साढ़े होर जिन्हिया भी हरियाणे तो स्टूडेंट ऑर्गेनाइजेशन है वह भी अगे आन साढ़े इस अंदोलन के अपना योगदान पाउण। सो इस करके असी उम्मीद करते हैं और उस वाहगुरु अगे अरदास करते हैं कि असी जल्दी तो जल्दी साढ़े किसान वीरां नूं हक मिले और अपने घर खुशी खुशी वापस जाण क्योंकि साथों भी नहीं देखे जाते कि जिस तरह साढ़े बजुर्ग इन्नी ठंड के इतने रह रहे हैं छोटे छोटे बच्चे साड़ियाँ बीबिया क्योंकि मैं खुद इतने टेंटा दे रह के गई हाँ। हर बॉडर से जा के असी इस गल नूं महसूस किया कि एक कुड़ी होने के नाते सानू की दिक्कत आ सकदियां मैं खुद उत्थे रह के महसूस किया और जिन्ना भी हो सकता असी पहले दिन तो लगे हाँ। मैं एक कुड़ी हाँ पर मैं फिर भी पहले दिन तो लगी हाँ कि जो भी इस अंदोलन नूं असी दे सकते हाँ मैं नाल तुहाडे मोढे दे नाल मोढा ला के खड़ा और जो भी सेवा दे सकदे हाँ सेवा करदे रहिए और परमात्मा यह बल होर बख्शे कि जदों तक ये अंदोलन चलता थोड़े नाल इसे तरह ही थोड़ा साथ दिंदे रहिए और बस मैं यही अरदास करदी हाँ कि बस सानू छेती तो छेती अपने यह हक मिलन और सारे अपने घर सुख शांति दे नाल बैठे होण और साडे बजुर्ग आराम नाल अपनी रजाइयां च जाके बैठन जिहड़े अज जिन्हां दा हा बणदा नहीं सीगा कि अज सड़कां ते आके उन्हूं रहना जिहड़ा पै रिहा उन्हां नूं इह बणदा नहीं सीगा देखिआ नहीं जांदा। सो मैं ज़्यादा कुछ नहीं कहूँगी। मैं भैणां दे लई इक गीत बनाया सीगा हल्ला शेरी। भैणां मेरा साथ देणगीआं सारियां। अच्छा कोई परवाह नहीं फिर डेरे पक्के आ। बीबी कहती इधर रजाइया की कमी नहीं है डेरे पक्के है कोई परवाह नहीं भावे साल लग जाए भावे दो लग जाए। सत श्री अकाल। सो इसे आ जो जज्बा है ना साड़िया बीबिया का इसे जज्बे नू लैके गीत बनाया सी। ओ गीत थोड़ी नजर जी। रखी बापू दा ते अपना ख्याल वे रहूं मेरी अरदास तेरे नाल वे। रखी बापू दा ते अपना ख्याल वे रहूं मेरी अरदास तेरे नाल वे। एह कौम आ पंजाबियां दी वखरी जड़ा सण लै जो पट के धड़कां नूं पाणी वे मैं आप लाऊंगी वे तू दिल्ली विच खड़ा रही डट के। कणकां नूं पाणी वे मैं आप लाऊंगी वे तू दिल्ली विच खड़ा रही डट के। सो इस जज्बा इस तरह कायम रखना है आपां और 26 तरीक दे लई जिहड़ा भी प्रोग्राम लिखिया गया जिन्नियां भी जथेबंदियां ने तुहानूं जो भी प्रोग्राम बनूगा जो भी इंस्ट्रक्शंस मिलणगे मैं सिर्फ इन्ना कहना चाहुंदी हां कि तुसीं जिहड़ा यूथ हैगा बहुत जोश है उन्हां दे विच इह जोश नूं असीं बरकरार रखना है पर असीं डिसिपलिन दे विच रहना है। जो भी हुक्म होगा असीं उन्हां दी इंस्ट्रक्शंस दे मुताबक चलना है और
ਇਸੇ ਤਰ੍ਹਾਂ ਡਟ ਕੇ ਖੜੇ ਰਹਿਣਾ ਇਸੇ ਦੇ ਨਾਲ ਮੈਂ ਬਾਈ ਜੀ ਮੇਰੇ ਨਾਲ ਨੇ ਬਾਈ ਗਰੁੱਪ ਸਟੂਡੈਂਟ ਆਰਗੇਨਾਈਜੇਸ਼ਨ ਵੱਲੋਂ ਦੋ ਸ਼ਬਦ ਉਹ ਵੀ ਤੁਹਾਡੇ ਨਾਲ ਸਾਂਝੇ ਕਰਨਗੇ ਤੇਰੀ ਆਕੜ ਰਹਿ ਗਈ ਮਾਰਨ ਵਾਲੀ ਜ਼ਮੀਰ ਤਾਂ ਪਹਿਲਾਂ ਹੀ ਮਰਿਆ ਹੋਇਆ ਏ ਜ਼ਮੀਰ ਤਾਂ ਪਹਿਲਾਂ ਹੀ ਮਰਿਆ ਹੋਇਆ ਏ ਤੇਰੀਆਂ ਹਰਕਤਾਂ ਦੱਸਦੀਆਂ ਨੇ ਦਿੱਲੀਏ ਕਿ ਹਾਕਮ ਹੁਣ ਡਰਿਆ ਹੋਇਆ ਏ ਹਾਕਮ ਹੁਣ ਡਰਿਆ ਹੋਇਆ ਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਜਥੇਬੰਦੀਆਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ ਸਟੇਜ ਸੰਚਾਲਨ ਦੇ ਤਹਿ ਦਿਲੋਂ ਧੰਨਵਾਦੀ ਹਾਂ ਹਰ ਇੱਕ ਇੱਥੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪਹੁੰਚੇ ਹਰ ਸ਼ਖਸ ਦਾ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਇੱਥੇ ਇੰਨਾ ਵੱਡਾ ਯੋਗਦਾਨ ਪਾਇਆ ਮੈਂ ਜ਼ਿਆਦਾ ਗੱਲ ਨਹੀਂ ਕਰਦਾ ਬਸ ਇੰਨੀ ਗੱਲ ਕਰੂੰਗਾ ਕਿ ਸਾਡਾ ਇੱਥੋਂ ਸਟੂਡੈਂਟ ਰੈਲੀ ਲੈ ਕੇ ਆਉਣ ਦਾ ਮਤਲਬ ਇੱਕ ਬਾਈ ਗਰੁੱਪ ਨੇ ਵੱਡਾ ਉਪਰਾਲਾ ਕੀਤਾ ਕਿਉਂਕਿ ਅੱਜ ਤੱਕ ਸਾਡੀਆਂ ਸਟੂਡੈਂਟ ਯੂਨੀਅਨਸ ਨੂੰ ਹਮੇਸ਼ਾ ਰਾਜਨੀਤਿਕ ਪਾਰਟੀਆਂ ਯੂਜ਼ ਕਰਦੀਆਂ ਆਈਆਂ ਨੇ ਜਦੋਂ ਵੀ ਕਿਸੇ ਰਾਜਨੀਤਿਕ ਪਾਰਟੀ ਨੇ ਰੈਲੀ ਕਰਨੀ ਹੁੰਦੀ ਹੈ ਉਦੋਂ ਸਟੂਡੈਂਟ ਯੂਨੀਅਨ ਜਦੋਂ ਆਪਦੇ ਇਲੈਕਸ਼ਨਾਂ ਦੀ ਕੰਪੇਨਿੰਗ ਕਰਨੀ ਹੈ ਤਾਂ ਵੀ ਸਟੂਡੈਂਟ ਯੂਨੀਅਨ ਜੇ ਕਿਤੇ ਰੌਲਾ ਰੱਪਾ ਕਰਨਾ ਤਾਂ ਵੀ ਸਟੂਡੈਂਟ ਯੂਨੀਅਨ ਇਹ ਸਟੂਡੈਂਟ ਯੂਨੀਅਨ ਦੇ ਵਿੱਚ ਹਰੇਕ ਮਜ਼ਦੂਰ ਦਾ ਬੱਚਾ ਦੁਕਾਨਦਾਰ ਦਾ ਬੱਚਾ ਛੋਟੇ ਵਪਾਰੀ ਦਾ ਬੱਚਾ ਅਤੇ ਸਾਡੇ ਜ਼ਿਮੀਂਦਾਰਾਂ ਦੇ ਬੱਚੇ ਨੇ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਇੱਕ ਹੀ ਉਪਰਾਲਾ ਸੀ ਕਿ ਸਾਡੀਆਂ ਅੱਜ ਜਥੇਬੰਦੀਆਂ ਨੂੰ ਜ਼ਰੂਰਤ ਹੈ ਕਿ ਜਿਹੜੇ ਲੋਕ ਸਾਨੂੰ ਅੱਜ ਤੱਕ ਯੂਜ਼ ਕਰਦੇ ਆਏ ਸਾਡੇ ਇਹਨਾਂ ਬੱਚਿਆਂ ਨੂੰ ਯੂਜ਼ ਕਰਦੇ ਆਏ ਇਹਨਾਂ ਦੇ ਮੋਢੇ 'ਤੇ ਰੱਖ ਕੇ ਕੰਮ ਕਰਦੇ ਆਏ ਅੱਜ ਸਾਡਾ ਬਣਦਾ ਸੀ ਕਿ ਅਸੀਂ ਸਾਰੇ ਸਟੂਡੈਂਟ ਸਾਰੀਆਂ ਯੂਨੀਅਨਸ ਇਸ ਅੰਦੋਲਨ ਦੇ ਨਾਲ ਖੜੀਏ ਔਰ ਇਹ ਜੋ ਅੱਜ ਜਥੇਬੰਦੀਆਂ ਨੂੰ ਲੋੜ ਹੈ ਚਾਹੇ ਉਹ ਵਲੰਟੀਅਰਸ ਦੀ ਲੋੜ ਹੈ ਚਾਹੇ ਉਹ ਪਹਿਰੇਦਾਰਾਂ ਦੀ ਲੋੜ ਹੈ ਚਾਹੇ ਉਹ ਸੇਵਾਦਾਰਾਂ ਦੀ ਲੋੜ ਹੈ ਚਾਹੇ ਉਹ ਸਫਾਈ ਕਰਨ ਵਾਲਿਆਂ ਦੀ ਲੋੜ ਹੈ ਮੈਂ ਬਾਈ ਗਰੁੱਪ ਵੱਲੋਂ ਇਹ ਸਾਰੀਆਂ ਜਥੇਬੰਦੀਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਜਿੰਨੇ ਵੀ ਹਜ਼ਾਰਾਂ ਮੁੰਡੇ ਆਉਣਗੇ ਜਿੱਥੇ ਵੀ ਡਿਊਟੀ ਲਾਓਗੇ ਸਾਰਾ ਦਿਨ ਕਹੋਗੇ ਇੱਕ ਮੋੜ ਤੇ ਖੜ ਕੇ ਪਹਿਰੇਦਾਰੀ ਕਰਨਗੇ ਰਾਤਾਂ ਨੂੰ ਕਹੋਗੇ ਟਰਾਲੀਆਂ ਦੀ ਪਹਿਰੇਦਾਰੀ ਕਰਨਗੇ ਜਿੱਥੇ ਵੀ ਜ਼ਰੂਰਤ ਹੋਈ ਅਸੀਂ ਹਰ ਗੱਲ ਲਈ ਤੁਹਾਡੇ ਨਾਲ ਅੱਗੇ ਰਵਾਂਗੇ ਜੇਕਰ ਕੁਰਬਾਨੀਆਂ ਦੇਣ ਦੀ ਵੀ ਲੋੜ ਪਈ ਤੇ ਮੈਂ ਜਥੇਬੰਦੀਆਂ ਨੂੰ ਤਹਿ ਦਿਲੋਂ ਕਹਿਣਾ ਕਿ ਬਾਈ ਗਰੁੱਪ ਵਾਲੇ ਮੁੰਡੇ ਕਦੀ ਵੀ ਤੁਸੀਂ ਇੱਕ ਅੱਧੀ ਆਵਾਜ਼ ਮਾਰ ਦਿਓ ਅਸੀਂ ਤੁਹਾਡੇ ਤੋਂ ਪਿੱਛੇ ਨਹੀਂ ਹਟਾਂਗੇ ਪਹਿਲਾਂ ਕੁਰਬਾਨੀਆਂ ਅਸੀਂ ਦੇਵਾਂਗੇ ਸਾਰੇ ਹੀ ਜ਼ਿਮੀਂਦਾਰਾਂ ਦੇ ਬੱਚੇ ਕਾਲਜਾਂ 'ਚ ਪੜ੍ਹਦੇ ਨੇ ਮਜ਼ਦੂਰਾਂ ਦੇ ਪੜ੍ਹਦੇ ਨੇ ਇੱਕ ਹੋਰ ਹੁਣ ਅਸੀਂ ਆਏ ਹਾਂ ਕਾਰਾਂ ਦੀ ਰੈਲੀ ਲੈ ਕੇ ਜਿਹਦੇ ਵਿੱਚ ਅਸੀਂ ਕੱਲ੍ਹ 200 ਤੋਂ 250 ਕਾਰਾਂ ਲੈ ਕੇ ਟਿਕਰੀ ਬਾਰਡਰ ਰਾਤ 7 ਵਜੇ ਪਹੁੰਚੇ ਸੀਗੇ ਅੱਜ ਥੋੜ੍ਹਾ ਲੇਟ ਹੋ ਗਏ ਇੱਥੇ ਲੇਟ ਪਹੁੰਚੇ ਅਸੀਂ 20 ਤੋਂ ਲੈ ਕੇ 22 ਤਰੀਕ ਦੇ ਵਿੱਚ ਅਸੀਂ ਸਰਸੇ ਤੋਂ ਹਜ਼ਾਰਾਂ ਟਰੈਕਟਰਾਂ ਦਾ ਕਾਫਲਾ ਲੈ ਕੇ ਚੱਲਣ ਵਾਲੇ ਹਾਂ ਸਾਡੀ ਬਿਲਕੁਲ ਤਿਆਰੀ ਹੈ ਅਸੀਂ ਪਿੰਡ ਪਿੰਡ ਜਾ ਕੇ ਘਰ ਘਰ ਜਾ ਕੇ ਤਿਆਰੀ ਕੀਤੀ ਹੈ ਟਰੈਕਟਰ ਨੋਟ ਕੀਤੇ ਨੇ ਸਰਸੇ ਡਿਸਟ੍ਰਿਕਟ ਵੱਲੋਂ ਸਾਡੇ ਘੱਟੋ ਘੱਟ ਹਜ਼ਾਰਾਂ ਦੀ ਗਿਣਤੀ ਤੋਂ ਵੱਧ ਟਰੈਕਟਰ ਚੱਲਣਗੇ ਅਸੀਂ ਮੇਰਾ ਪਿੰਡ ਬਹਾਦੀ ਨਾ ਸਰਸੇ ਦੇ ਲਾਗੇ ਜਿੱਥੇ ਟੋਲ ਪਲਾਜ਼ੇ ਤੇ ਧਰਨਾ ਲੱਗਦਾ ਹੈ ਡੇਲੀ 500 ਤੋਂ ਵੱਧ ਲੋਕ ਉੱਥੇ ਆਉਂਦੇ ਨੇ ਔਰ ਉਸ ਟੋਲ ਪਲਾਜ਼ੇ ਦੇ ਉੱਤੇ ਇਸ ਟਾਈਮ 1000 ਦੀ ਗਿਣਤੀ ਤੋਂ ਉੱਪਰ ਟਰੈਕਟਰਾਂ ਵਾਲੇ ਆਪ ਨਾਮ ਨੋਟ ਕਰਵਾ ਕੇ ਗਏ ਨੇ ਸਾਨੂੰ ਕਹਿ ਕੇ ਜਿਨ੍ਹਾਂ ਨੂੰ ਕਿਹਾ ਉਹ ਆਉਣਗੇ ਪਰ ਹੋਰ ਵੀ ਬਹੁਤ ਲੋਕ ਜਿਹੜੇ ਆਪਣੇ ਆਪ ਮੁਹਾਰੇ ਹੋ ਕੇ ਚੱਲੇ ਹੋਏ ਆ ਜੇਕਰ ਟਾਈਮ ਹੋਵੇ ਤਾਂ ਇੱਕ ਮਿੰਟ ਦਾ ਹੋਰ ਇੱਕ ਅਪੀਲ ਮੇਰੀ ਜਥੇਬੰਦੀਆਂ ਨੂੰ ਜੋ ਇਹ ਸਾਨੂੰ ਕਦੀ ਖਾਲਿਸਤਾਨੀ ਕਦੀ ਵੱਖਵਾਦੀ ਕਦੀ ਕੁਛ ਕਹਿ ਰਹੇ ਨੇ ਨਾ ਇਹਨਾਂ ਦਾ ਮਿਸ਼ਨ ਪੰਜਾਬ ਹਰਿਆਣੇ ਵਿੱਚ ਨਹੀਂ ਚੱਲ ਰਿਹਾ ਜਿੱਥੋਂ ਤੱਕ ਮੈਂ ਨੌਲੇਜ ਰੱਖਦਾ ਜਾ ਕੇ ਦੇਖੋ MP ਤੋਂ ਅੱਗੇ ਮਹਾਰਾਸ਼ਟਰ ਜਿਹੜਾ ਰਾਜਸਥਾਨ ਦਾ ਇੰਦੌਰ ਤੋਂ ਅੱਗੇ ਦਾ ਏਰੀਆ ਜਿੱਥੇ ਲੋਕ ਬਿਲਕੁਲ ਅਨਪੜ੍ਹ ਨੇ ਉੱਥੇ ਜਾ ਕੇ ਇਹ ਸਾਡੇ ਅੰਦੋਲਨ ਨੂੰ ਕਿੰਨਾ ਪੁੱਠਾ ਸਾਬਤ ਕਰ ਰਹੇ ਨੇ ਮੈਂ ਥੋੜ੍ਹੀ ਜਿਹੀ ਉਹ ਗੱਲ ਕਰਨ ਲੱਗਾ ਉੱਥੇ ਇਹ ਸਾਡੇ ਲੰਗਰਾਂ ਦੀਆਂ ਫੋਟੋਆਂ ਸਾਡੇ ਟਰੈਕਟਰਾਂ ਦੀਆਂ ਫੋਟੋਆਂ ਸਾਡੇ ਇਤਿਹਾਸ ਦੀਆਂ ਫੋਟੋਆਂ ਪੇਸ਼ ਕਰਕੇ ਉੱਥੇ ਉਹਨਾਂ ਲੋਕਾਂ ਨੂੰ ਬਹਿਕਾਇਆ ਕਿਵੇਂ ਜਾ ਰਿਹਾ ਉੱਥੇ ਜਾ ਕੇ ਕਹਿੰਦੇ ਨੇ ਕਿ ਜੇਕਰ ਇਹੋ ਜਿਹੇ ਟਰੈਕਟਰ ਵੱਡੇ ਵੱਡੇ ਟਰੈਕਟਰ ਤੁਸੀਂ ਲੈਣੇ ਆ ਐਵੇਂ ਪਜੈਰੋਆਂ ਦੇ ਮਗਰ ਟਰਾਲੀਆਂ ਤੁਸੀਂ ਪਾਉਣੀਆਂ ਫੋਰਚੂਨਰਾਂ ਮਗਰ ਟਰਾਲੀਆਂ ਤੁਸੀਂ ਪਾਉਣੀਆਂ ਅਤੇ ਇਹ ਜੋ ਸਰਕਾਰ ਨੇ ਸਰਕਾਰੀ ਰੇਟ ਦੇ ਕੇ ਇਹਨਾਂ ਕਿਸਾਨ ਲੋਕਾਂ ਨੂੰ ਇੱਕ ਸਰਮਾਏਦਾਰ ਬਣਾਤਾ ਔਰ ਇਹ ਬਹੁਤ ਵੱਡੀ
ਫਸਲਾਂ ਵੇਚ ਵੇਚ ਕੇ ਅਮੀਰ ਹੋ ਗਏ, ਉਹਨਾਂ ਨੂੰ ਪਹਿਕਾ ਰਹੇ ਨੇ ਕਿ ਹੁਣ ਇਹ ਲੋਕ ਬਾਗੀ ਹੋ ਕੇ ਖਾਲਿਸਤਾਨ ਦੀ ਮੰਗ ਕਰ ਰਹੇ ਆ। ਉਹ ਕਹਿ ਨਹੀਂ ਰਹੇ ਕਿ ਕਿਸਾਨੀ ਦੀ ਲੜਾਈ ਲੜ ਰਹੇ ਆ। ਮੈਂ ਆਪਣੇ ਆਈਟੀ ਸੈੱਲ ਜਿਹੜਾ ਕਿਸਾਨਾਂ ਦਾ ਆਈਟੀ ਸੈੱਲ ਹੈ ਉਹਨੂੰ ਕਹੂੰਗਾ ਕਿ ਇੱਥੇ ਸਾਡੇ ਬੁਲਾਰਿਆਂ ਦੀਆਂ ਸਪੀਚਾਂ ਨੂੰ ਟਰਾਂਸਲੇਟ ਕਰਕੇ ਉਹਨਾਂ ਦੀ ਲੈਂਗੁਏਜ ਦੇ ਵਿੱਚ ਉੱਥੇ ਭੇਜਿਆ ਜਾਵੇ ਤਾਂ ਕਿ ਉੱਥੋਂ ਦੇ ਕਿਸਾਨਾਂ ਨੂੰ ਗੁੰਮਰਾਹ ਨਾ ਕੀਤਾ ਜਾ ਸਕੇ। ਇਹ ਬਹੁਤ ਹੀ ਜ਼ਰੂਰੀ ਗੱਲ ਹੈ। ਜ਼ਿਆਦਾਤਰ ਮੇਰਾ ਕੰਪਾਈਨਾਂ ਦਾ ਕੰਮ ਹੈ, ਅਸੀਂ ਉੱਧਰ ਜਾਂਦੇ ਰਹਿੰਦੇ। ਉਹ ਲੋਕ ਸਾਡੇ ਤੋਂ ਇਸ ਗੱਲ ਤੋਂ ਨਾਰਾਜ਼ ਹੈ, ਸ਼ਾਇਦ ਅਸੀਂ ਕਿਸੇ ਵੱਖਰੇ ਦੇਸ਼ ਦੀ ਮੰਗ ਕਰ ਰਹੇ ਹਾਂ। ਇਹ ਸਾਡੀ ਆਰਐਸ ਦੀ ਟੀਮ ਸਾਡੇ ਪੈਰਲਰ ਚੱਲ ਕੇ ਉੱਥੋਂ ਸਾਡਾ ਅੰਦੋਲਨ ਜਿਹੜਾ ਲਿੱਸਾ ਪਾਉਣ ਦੀ ਗੱਲ ਕਰ ਰਹੀ ਹੈ। ਇਸ ਕਰਕੇ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਇੱਕ ਹੀ ਗੱਲ ਕਹੂੰਗਾ, ਇਹਨਾਂ ਸਰਕਾਰਾਂ ਨੂੰ ਜਿੰਨਾ ਮਰਜ਼ੀ ਜ਼ੋਰ ਲੱਗਦਾ ਲਾ ਲਓ, ਅਸੀਂ ਇਹ ਜਥੇਬੰਦੀਆਂ ਸਾਡੇ ਆਗੂ ਐਸੇ ਨੇ ਕਿ ਇਹਨਾਂ ਨੇ ਕਦੀ ਢਹਿਣ ਵਾਲੀ ਗੱਲ ਹੀ ਨਹੀਂ ਕਰਨੀ। ਇਹਨਾਂ ਦੀ ਅਗਵਾਈ 'ਚ 26 ਜਨਵਰੀ ਨੂੰ ਜਿਵੇਂ ਕਹਿਣਗੇ ਉਵੇਂ ਦਾ, ਜਿਵੇਂ ਜਿੱਥੇ ਕਹਿਣਗੇ ਮਾਰਚ ਪਾਸ ਕਰਾਂਗੇ ਜ਼ਰੂਰ ਕਰਾਂਗੇ। ਬਸ ਦੋ ਲਾਈਨਾਂ ਕਹਿ ਕੇ ਵਾਪਸੀ ਕਰੂੰਗਾ। ਦੁਸ਼ਮਣ ਰੋਜ਼ ਜੰਮਦਾ ਫੇਰ ਵੀ ਮਰ ਜਾਂਦਾ, ਅਸੀਂ ਨਿੱਤ ਮਰਦੇ ਹਾਂ ਫੇਰ ਵੀ ਮੁੱਕਦੇ ਨਹੀਂ। ਤੂੰ ਸਾਡੀ ਹਿੱਕ 'ਤੇ ਰੋਜ਼ ਨਵੇਂ ਜ਼ਖਮ ਦੇਵੇਂ, ਉਹ ਸਾਡੀ ਤਾਂ ਪਹਿਲਾਂ ਹੀ ਹਿੱਕ ਤੋਂ ਪੁਰਾਣੇ ਜ਼ਖਮ ਸੁੱਕਦੇ ਨਹੀਂ, ਸਾਡੀ ਤਾਂ ਪਹਿਲਾਂ ਹੀ ਹਿੱਕ ਤੋਂ ਪੁਰਾਣੇ ਜ਼ਖਮ ਸੁੱਕਦੇ ਨਹੀਂ। ਜੇਕਰ ਵੈਰੀ ਗਿਣ ਕੇ ਗੋਲੀਆਂ ਸਾਡੇ ਸੀਨੇ 'ਤੇ ਮਾਰਦਾ ਨਹੀਂ, ਕਦੀ ਗਿਣ ਕੇ ਲਾਸ਼ਾਂ ਅਸੀਂ ਵੀ ਚੁੱਕਦੇ ਨਹੀਂ। ਸਫਰੀ ਸ਼ਹੀਦਾਂ ਦੀ ਮੜੀ ਨੂੰ ਅੱਜ ਵੀ ਲੋਕ ਪੂਜਦੇ ਨੇ ਤੇ ਮਾੜੇ ਬੰਦੇ ਦੀ ਮੜੀ 'ਤੇ ਲੋਕ ਥੁੱਕਦੇ ਨਹੀਂ, ਮਾੜੇ ਬੰਦੇ ਦੀ ਮੜੀ 'ਤੇ ਲੋਕ ਥੁੱਕਦੇ ਨਹੀਂ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾ ਚੁੱਕਿਆ। ਕੋਈ ਵੱਧ ਘੱਟ ਗੱਲ ਹੋਵੇ ਮਾਫ ਕਰਨਾ। ਬਾਈ ਗਰੁੱਪ ਹਮੇਸ਼ਾ ਇਸ ਅੰਦੋਲਨ ਦੇ ਨਾਲ ਖੜਾ, ਜਿੰਨੀ ਦੇਰ ਇਹ ਅੰਦੋਲਨ ਖਤਮ ਨਹੀਂ ਹੁੰਦਾ, ਚਾਹੇ ਉਹ 4 ਦਿਨ, ਚਾਹੇ ਉਹ 4 ਮਹੀਨੇ, ਚਾਹੇ ਉਹ 4 ਸਾਲ ਲੱਗ ਜਾਣ, ਬਾਈ ਗਰੁੱਪ ਦੇ ਹਮੇਸ਼ਾ ਸਟੂਡੈਂਟਸ ਇੱਥੇ ਅਵੇਲੇਬਲ ਰਹਿਣਗੇ ਜਿੰਨਾ ਚਿਰ ਇਹ ਜਿੱਤ ਸਾਡੇ ਹੱਥ 'ਚ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਂਦੇ ਜਾਂਦੇ ਮੈਂ ਤੁਹਾਡੇ ਨਾਲ ਸਿਰਫ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਸਰਕਾਰਾਂ ਹੁਣ ਆਪਣੇ ਤਰੀਕੇ ਦੇ ਨਾਲ ਡਰਾ ਰਹੀਆਂ, ਚਾਹੇ ਉਹ ਪੱਤਰਕਾਰ ਸਾਡੇ ਵੀਰ ਨੇ, ਚਾਹੇ ਉਹ ਕਲਾਕਾਰ ਨੇ, ਚਾਹੇ ਉਹ ਕਿਸਾਨ ਨੇ, ਅਤੇ ਚਾਹੇ ਕੋਈ ਵੀ ਇਨਸਾਨ ਹੈ ਜਿਹੜਾ ਇੱਥੇ ਗਰਾਊਂਡ ਲੈਵਲ 'ਤੇ ਆ ਕੇ ਕਿਸਾਨਾਂ ਦੇ ਨਾਲ ਖੜ ਰਿਹਾ, ਉਹਨਾਂ ਨੂੰ ਸਪੋਰਟ ਕਰ ਰਿਹਾ, ਉਹ ਤਰੀਕੇ ਨਾਲ ਡਰਾ ਰਹੇ ਨੇ, ਨੋਟਿਸ ਭੇਜ ਰਹੇ ਨੇ, FIR ਹੋ ਰਹੀਆਂ ਨੇ, ਕੀ ਹੋ ਰਿਹਾ। ਅਤੇ ਮੈਨੂੰ ਆਉਂਦਿਆਂ ਸਰ ਪਿੱਛੇ ਇੱਕ ਕੁਐਸਚਨ ਕੀਤਾ ਪੱਤਰਕਾਰ ਨੇ ਕਿਸੇ ਨੇ, ਅਤੇ ਮੈਨੂੰ ਕਹਿੰਦੇ ਵੀ ਤੁਹਾਨੂੰ ਡਰ ਨਹੀਂ ਲੱਗਦਾ? ਮੈਂ ਕਿਹਾ ਜੇ ਹੁਣ ਜੇ ਖੜ ਹੀ ਗਈਆਂ ਨਾਲ, ਹੁਣ ਮਰ ਜਾਈਏ ਮੁੱਕ ਜਾਈਏ, ਐਵੇਂ ਨਹੀਂ ਮੁੜਨਾ, ਹੁਣ ਇਹਨਾਂ ਨਾਲ ਹੀ ਆ, ਭਾਵੇਂ ਮਰ ਜਾਈਏ ਅਤੇ ਭਾਵੇਂ ਤਰ ਜਾਈਏ। ਅਤੇ ਮੈਂ ਜਾਂਦੇ ਜਾਂਦੇ ਦੋ ਨਾਰੇ ਆਪਾਂ ਲਾਵਾਂਗੇ। ਮੈਂ ਕਹਿਣਾ ਮੋਦੀ ਖੜਾ ਅਮੀਰਾਂ ਨਾਲ, ਅਸੀਂ ਖੜੇ ਜ਼ਮੀਰਾਂ ਨਾਲ, ਅਸੀਂ ਖੜੇ ਜ਼ਮੀਰਾਂ ਨਾਲ, ਮੋਦੀ ਖੜਾ ਅਮੀਰਾਂ ਨਾਲ, ਅਸੀਂ ਖੜੇ ਜ਼ਮੀਰਾਂ ਨਾਲ। ਕਿਸਾਨ ਏਕਤਾ ਜ਼ਿੰਦਾਬਾਦ, ਕਿਸਾਨ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ। ਬਹੁਤ ਬਹੁਤ ਸ਼ੁਕਰੀਆ ਜੀ।